My name is Dr. Aishwarya Mehta and I am heading the neurosurgery unit of the Amandeep Hospital. So as you know that today is Brain Day, World Brain Day. So as with our traditions of the hospital, we are always keen to introduce new technologies for our patients for better patient care. So asi har ਵੇਲੇ ਸਾਡਾ ਇਹੀ ਪ੍ਰਯਾਸ ਹੁੰਦਾ ਹੈ ਕਿ ਵੀ ਅਸੀਂ ਵਧੀਆ ਟੈਕਨੋਲੋਜੀ ਲੈ ਕੇ ਆਈਏ ਜਿਹਦੇ ਨਾਲ ਸਾਡੇ ਪੇਸ਼ੈਂਟਸ ਦਾ ਬੈਟਰ ਆਪਰੇਸ਼ਨ ਕਰ ਸਕੀਏ, ਪੇਸ਼ੈਂਟਸ ਨੂੰ ਫਾਇਦਾ ਦੇ ਸਕੀਏ। ਸੋ ਇਸੇ ਸਿਲਸਿਲੇ ਦੇ ਵਿੱਚ ਵੀ ਹੈਵ ਇੰਟਰੋਡਿਊਸਡ, ਅਸੀਂ ਲੈ ਕੇ ਆਏ ਹਾਂ ਕੰਪਿਊਟਰ ਨੈਵੀਗੇਸ਼ਨ ਟੈਕਨੋਲੋਜੀ ਫਾਰ ਬ੍ਰੇਨ ਐਂਡ ਸਪਾਈਨ ਸਰਜਰੀ। ਸੋ ਕੰਪਿਊਟਰ ਨੈਵੀਗੇਸ਼ਨ ਕੀ ਚੀਜ਼ ਹੈ? ਜਿਸ ਤਰ੍ਹਾਂ ਹਵਾਈ ਜਹਾਜ਼ ਉਡਾਣ ਵੇਲੇ ਪਾਇਲਟ ਨੂੰ ਕਿਸ ਡਾਇਰੈਕਸ਼ਨ 'ਚ ਜਾਣਾ ਹੈ, ਕਿਸ ਤਰ੍ਹਾਂ ਜਹਾਜ਼ ਉਤਾਰਨਾ ਹੈ, ਉਹਨੂੰ ਇੱਕ ਚੀਜ਼ ਗਾਈਡ ਕਰਦੀ ਹੈ ਜਿਹਨੂੰ ਕਹਿੰਦੇ ਨੈਵੀਗੇਸ਼ਨ। ਉਹ ਸਾਰੀ ਚੀਜ਼ ਪਾਇਲਟ ਨੂੰ ਇਨਫੋਰਮੇਸ਼ਨ ਦਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਕਿੱਥੇ ਹੋ, ਕਿਸ ਤਰ੍ਹਾਂ। ਇਸੇ ਤਰ੍ਹਾਂ ਇਹ ਨੈਵੀਗੇਸ਼ਨ ਟੈਕਨੋਲੋਜੀ ਨਾਲ ਅਸੀਂ ਆਪਰੇਸ਼ਨ ਵਿੱਚ ਸਾਨੂੰ ਇਹ ਬਹੁਤ ਆਸਾਨੀ ਹੋ ਜਾਂਦੀ ਹੈ ਕਿ ਅਸੀਂ ਦਿਮਾਗ ਦੇ ਕਿਹੜੇ ਹਿੱਸੇ 'ਚ ਹਾਂ, ਆਪਰੇਸ਼ਨ ਅਸੀਂ ਕਿੱਥੋਂ ਸਟਾਰਟ ਕਰਨਾ ਹੈ, ਕਿੱਥੇ ਖਤਮ ਕਰਨਾ ਹੈ। ਇਹ ਸਾਨੂੰ ਗਾਈਡ ਕਰਦਾ ਹੈ ਹਰ ਵੇਲੇ ਕਿ ਆਪਰੇਸ਼ਨ ਕਿੱਥੇ ਤੱਕ ਪਹੁੰਚ ਗਿਆ। ਇਸ ਟੈਕਨੋਲੋਜੀ ਦਾ ਸਭ ਤੋਂ ਵਧੀਆ ਔਰ ਸਭ ਤੋਂ ਇੰਪੋਰਟੈਂਟ ਫਾਇਦਾ ਪੇਸ਼ੈਂਟਸ ਨੂੰ ਹੈ। ਦੈਟ ਮੀਨਸ ਕਿ ਇੱਕ ਤਾਂ ਸਾਡਾ ਪੇਸ਼ੈਂਟ ਦੀ ਜਿਹੜੀ ਪੇਸ਼ੈਂਟ ਸੇਫਟੀ ਹੈ ਡਿਊਰਿੰਗ ਸਰਜਰੀ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਵੀ ਅਸੀਂ ਜਿਹੜੇ ਇੰਪੋਰਟੈਂਟ ਹਿੱਸੇ 'ਤੇ ਜਾਣਾ ਚਾਹੁੰਦੇ ਹਾਂ ਅਸੀਂ ਉੱਥੇ ਹੀ ਜਾਵਾਂਗੇ ਔਰ ਰੈਸਟ ਆਫ ਦਾ ਬ੍ਰੇਨ ਨੂੰ ਅਸੀਂ ਟੱਚ ਨਹੀਂ ਕਰਦੇ। ਇਸੇ ਤਰ੍ਹਾਂ ਹੀ ਰੀੜ ਦੇ ਹੱਡੀ ਦੇ ਆਪਰੇਸ਼ਨਾਂ ਦੇ ਵਿੱਚ ਵੀ ਇਹ ਬਹੁਤ ਹੈਲਪਫੁਲ ਹੈ। ਤੁਸੀਂ ਦੇਖਿਆ ਹੋਏਗਾ ਜਿਹੜੇ ਬਹੁਤ ਸਾਰੇ ਪੇਸ਼ੈਂਟਸ ਅਸੀਂ ਮਣਕਿਆਂ ਦੇ ਵਿੱਚ ਕੋਈ ਸਕਰੂ ਪਾਉਣੇ ਹੁੰਦੇ ਆ ਜਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਕੋਈ ਬੜੀ ਇੰਪੋਰਟੈਂਟ ਜਿਹੜੀ ਨਾੜੀਆਂ ਨੇੜੇ ਨੇੜੇ ਜਾ ਰਹੀ ਹੈ, ਉਹ ਸਾਰਾ ਨੈਵੀਗੇਸ਼ਨ ਦੀ ਟੈਕਨੋਲੋਜੀ ਦੇ ਨਾਲ ਸਾਨੂੰ ਲਾਈਵ ਦਿਖ ਜਾਂਦਾ। ਸੋ ਬੇਸਿਕਲੀ ਸਾਡੇ ਟ੍ਰੈਡੀਸ਼ਨਸ ਦੇ ਹਿਸਾਬ ਨਾਲ ਚੱਲਦੇ ਹੋਏ ਵੀ ਆਰ ਗੋਇੰਗ ਟੂ ਇੰਟਰੋਡਿਊਸ ਦਿਸ ਟੈਕਨੋਲੋਜੀ ਇਨ ਅ ਸ਼ਾਰਟ ਫਾਈਲ ਫਰੋਮ ਨਾਓ। ਤੇ ਮੇਰਾ ਆਪਣਾ ਖਿਆਲ ਹੈ ਇਹਦੇ ਨਾਲ ਇਸ ਰੀਜਨ ਦੇ ਵਿੱਚ ਇਹ ਬਹੁਤ ਵਧੀਆ ਇੱਕ ਚੀਜ਼ ਹੋਏਗੀ ਜਿਹਦੇ ਸਾਡੇ ਨਾਲ ਸਾਡੇ ਪੇਸ਼ੈਂਟਸ ਨੂੰ ਇੱਕ ਨਵੀਂ ਕਹਿ ਲਓ ਟੈਕਨੋਲੋਜੀ ਦੇ ਨਾਲ ਨਵੀਂ ਲਾਈਫ ਮਿਲੇਗੀ। ਪੇਸ਼ੈਂਟ ਸਾਡੇ ਰਿਜ਼ਲਟਸ ਅੱਛੇ ਹੋ ਜਾਣਗੇ ਔਰ ਪੇਸ਼ੈਂਟ ਸੇਫਟੀ ਵੀ ਬਹੁਤ ਵੱਧ ਜਾਏਗੀ। ਸੋ ਮੈਂ ਬ੍ਰੇਨ ਡੇ 'ਤੇ ਇੱਕ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਬਈ ਕੋਈ ਵੀ ਬ੍ਰੇਨ ਦੀ ਬਿਮਾਰੀ ਹੋਵੇ ਉਹਦੇ ਲਈ ਕੋਈ ਵੀ ਛੋਟੇ ਤੋਂ ਛੋਟਾ ਸਿਮਟਮ ਇਗਨੋਰ ਨਾ ਕੀਤਾ ਜਾਵੇ ਤੇ ਮੋਸਟ ਕੁਆਲੀਫਾਈਡ ਡਾਕਟਰਸ ਨੂੰ ਜਾ ਕੇ ਮਿਲਣਾ ਚਾਹੀਦਾ ਹੈ, ਉਹ ਸੈਂਟਰਸ 'ਤੇ ਜਾਣਾ ਚਾਹੀਦਾ ਹੈ ਵਿਚ ਹੈਵ ਦੀ ਬੈਸਟ ਆਫ ਦੀ ਟੈਕਨੋਲੋਜੀ। ਥੈਂਕ ਯੂ ਸੋ ਮਚ।